ਜਿਹਨੂੰ ਹੁਣ ਹੋ ਜਾਂਦਾ ਇਹ ਫਲੂ ਜਾਂ ਖੰਘ ਹੋ ਜਾਂਦੀ ਇੱਕ ਕਿਸਮ ਦੀ, ਉਹ ਫਿਰ ਇਹ ਹੋਣੀ ਵੀ ਹਫ਼ਤੇ 10 ਦਿਨ 'ਚ ਹਟਦੀ ਆ, ਕਈਆਂ ਨੂੰ ਮਹੀਨਾ ਨਹੀਂ ਹਟਦੀ। ਦੇਖੋ ਵੂਪਿੰਗ ਕਾਫ ਕਲਾਸੀਕਲ ਤਾਂ ਹੈਗੀ ਆ ਵੀ 100 ਡੇਜ਼ ਦੀ ਕਾਫ, ਜਿਹਨੂੰ ਆਪਾਂ ਕਾਲੀ ਖਾਂਸੀ ਕਹਿੰਦੇ ਆ ਨਾ, ਔਰ ਉਹ ਹੁੰਦਾ ਬੈਕਟੀਰੀਆ ਤੋਂ, ਜਿਹਨੂੰ ਆਪਾਂ ਬੋਰਡੇਟੈਲਾ ਪਰਟਸਿਸ ਕਹਿੰਦੇ ਆ ਨਾ। ਉਹਦੇ ਜਿਹੜਾ ਹੈਗਾ ਮਤਲਬ ਵੂਪ ਕਰਕੇ ਆਉਂਦੇ, ਜਿਹਨੂੰ ਆਪਾਂ ਵੂਪਿੰਗ ਕਾਫ ਉਹਦਾ ਨਾਂ ਪਿਆ। ਇਹ ਕੋਵਿਡ ਦੇ ਪਿੱਛੋਂ ਜਿਨ੍ਹਾਂ ਲੋਕਾਂ ਨੂੰ ਖੰਘ ਹੋ ਗਈ ਜਾਂ ਲੰਗਸ ਦੀ ਕੋਈ ਬਿਮਾਰੀ ਹੋ ਗਈ, ਕੀ ਇਹ ਸਕਾਰ ਟਿਸ਼ੂ ਜਾਂ ਕੈਲਸੀਫਿਕੇਸ਼ਨ ਆਫ ਲੰਗਸ ਉਹਦਾ ਰਿਜ਼ਲਟ ਹੈ? ਇਸ ਵੇਲੇ ਪੂਰੇ ਸੰਸਾਰ 'ਚ ਮੇਰੇ ਖਿਆਲ ਨਾਲ ਘੱਟ ਤੋਂ ਘੱਟ 20 ਤੋਂ 30 ਬਿਲੀਅਨ ਡੋਜ਼ਿਸ ਕੋਵਿਡ ਵੈਕਸੀਨੇਸ਼ਨ ਦੇ ਲੱਗ ਚੁੱਕੇ ਆ ਪੂਰੇ ਸੰਸਾਰ 'ਚ, ਔਰ ਸੰਸਾਰ ਦੀ ਆਬਾਦੀ ਹੈਗੀ 8 ਬਿਲੀਅਨ ਦੀ, ਕਿਉਂਕਿ 2 ਟੀਕੇ ਲੱਗੇ, ਬੂਸਟਰ ਲੱਗੇ, ਹਰ ਸਾਲ ਲੱਗੀ ਜਾ ਰਹੇ। ਔਰ ਉਹਦੀ ਜਿਹੜੀ ਸੇਫਟੀ ਪ੍ਰੋਫਾਈਲ ਹੈ, ਹਰ ਸਟੱਡੀ ਦੱਸਦੀ ਹੈ ਵੀ ਬਹੁਤ ਗੁੱਡ ਹੈ। ਇੰਡੀਵਿਜੂਅਲਿਸਟਿਕਲੀ ਤੁਸੀਂ ਕਹਿ ਰਹੇ ਹੋ ਵੀ ਲੋਕੀ ਕਹਿੰਦੇ ਵੀ ਸਾਡੀ ਐਨਰਜੀ ਘੱਟ ਗਈ, ਸਾਡੇ ਮਸਲ ਦਾ ਸਟਰੈਂਥ ਘੱਟ ਗਿਆ, ਯਾਦਦਾਸ਼ਤ ਚਲੀ ਗਈ, ਹੈ ਨਾ। ਹੁਣ ਇਹਦੇ ਉੱਤੇ ਸਟੱਡੀ ਧੜਕੀ ਜਾਂਦਾ ਤੇਜ਼ ਇਹਦੇ ਉੱਤੇ ਰਿਸਰਚ ਜਿਹੜੀ ਹੈਗੀ ਆ ਉਹ ਕਰਨੀ ਪਊਗੀ। ਡਾਕਟਰ ਪ੍ਰਗਟ ਸਿੰਘ ਪੁਰਜੀ ਜੀ ਸਾਡੇ ਨਾਲ ਜੁਆਇਨ ਕਰ ਚੁੱਕੇ ਹਨ। ਸਾਡੇ ਜਿਹੜੇ BC ਦੇ ਉੱਗੇ ਡਾਕਟਰਾਂ ਦੇ ਵਿੱਚੋਂ ਸਪੈਸ਼ਲਿਸਟ ਨੇ, ਉਹ ਅੱਜ ਸਾਡੇ ਨਾਲ ਗੱਲਬਾਤ ਕਰਨਗੇ ਕਈ ਵੱਖ-ਵੱਖ ਵਿਸ਼ਿਆਂ ਦੇ ਉੱਤੇ। ਡਾਕਟਰ ਸਾਹਿਬ ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਸਾਹਿਬ, ਨਾਈਸ ਟੂ ਬੀ ਬੈਕ। ਥੈਂਕ ਯੂ। ਡਾਕਟਰ ਸਾਹਿਬ, ਇੱਕ ਤਾਂ ਸਾਨੂੰ ਇਹ ਦੱਸੋ ਵੀ ਜਿਹਨੂੰ ਵੀ ਇਤਕੀ ਫਲੂ ਹੋ ਰਿਹਾ, ਫਲੂ ਸੀਜ਼ਨ ਆ ਗਿਆ, ਉਹ ਥੋੜ੍ਹੇ ਕਿਤੇ ਹਟਦਾ ਨਹੀਂ, 10-15 ਦਿਨ ਰਹਿੰਦਾ, ਕਈ ਵਾਰੀ ਤਾਂ ਬਹੁਤ ਬਸ ਕਰਾ ਦਿੰਦਾ। ਇਹ ਕਿਤੇ ਕੋਵਿਡ ਦਾ ਰੈਮੀਨੈਂਟ ਤਾਂ ਨਹੀਂ? ਨਹੀਂ, ਦੇਖੋ ਜਿਹੜਾ ਫਲੂ ਹੈਗਾ ਨਾ, ਉਹ ਤਾਂ ਹੈਗਾ ਡਿਫਰੈਂਟ ਵਾਇਰਸ, ਜਿਹਨੂੰ ਆਪਾਂ ਇਨਫਲੂਐਂਜ਼ਾ ਕਹਿੰਦੇ ਆ ਨਾ, ਅਤੇ ਕੋਵਿਡ ਵੀ ਇੱਕ ਵਾਇਰਸ ਹੀ ਆ। ਹੋਰ ਦੋਵੇਂ ਪ੍ਰਮੁੱਖ ਤੌਰ 'ਤੇ ਸਾਡੇ ਛਾਤੀ ਦੇ ਉੱਤੇ ਅਟੈਕ ਕਰਦੇ ਆ, ਉਸ ਤੋਂ ਗਾਂਹ ਫਿਰ ਬੋਡੀ 'ਚ ਜਾ ਸਕਦਾ। ਲੇਕਿਨ ਜਦੋਂ ਫਲੂ ਔਰ ਕੋਵਿਡ ਦੇ ਲੱਛਣ ਕਹੀਏ ਲਗਭਗ ਸੇਮ ਹੀ ਹੋਣੇ ਆ, ਨੱਕ ਵਗਣਾ, ਬੁਖਾਰ ਹੋਣੀ ਆ, ਖੰਘ ਹੋਣਾ। ਲੇਕਿਨ ਕੋਵਿਡ ਦੇ ਵਿੱਚ ਨਾ ਤੁਹਾਡੀ ਨੱਕ ਦੀ ਸੁੰਘਣ ਦੀ ਸ਼ਕਤੀ ਜਿਹੜੀ ਹੈਗੀ ਆ ਉਹ ਘੱਟ ਜਾਂਦੀ, ਫਲੂ 'ਚ ਨਹੀਂ ਹੁੰਦਾ ਇੱਦਾਂ, ਕਿਉਂਕਿ ਜਿਹੜੇ ਸਾਡੇ ਓਲਫੈਕਟਰੀ ਬਲਬਸ ਹੈਗੇ ਉਹਦੇ ਉੱਤੇ ਵੀ ਅਸਰ ਕਰਦਾ ਕੋਵਿਡ ਦਾ ਜਿਹੜਾ ਵਾਇਰਸ, ਫਲੂ ਦਾ ਨਹੀਂ ਕਰਦਾ। ਅੱਛਾ, ਹਾਂ। ਸੋ ਦੂਜੀ ਗੱਲ ਹੈਗੀ ਆ ਵੀ ਜਿਹੜਾ ਕੋਵਿਡ ਹੈ ਥੋੜ੍ਹੇ ਲੰਬੇ ਅਰਸੇ ਤੱਕ ਚੱਲਦਾ, ਫਲੂ ਆਮ ਕਰਕੇ 5-7 ਦਿਨ 'ਚ ਹਟ ਜਾਂਦਾ ਹੁੰਦਾ। ਲੇਕਿਨ ਥਿੰਨ ਸਾਹਿਬ, ਮੈਂ ਵਾਚ ਕਰ ਰਿਹਾ ਸੀ ਵੀ ਆਸਟ੍ਰੇਲੀਆ 'ਚ ਹੁਣ ਉਹਨਾਂ ਦਾ ਬਸੰਤ ਰੁੱਤੂ ਸ਼ੁਰੂ ਆ, ਸਾਡਾ ਪਤਝੜ ਆ ਗਿਆ ਹੈ ਨਾ, ਅਤੇ ਉਹਨਾਂ ਦਾ ਜਿਹੜਾ ਸਿਆਲ ਲੰਘਾ, ਉਹਨਾਂ ਦੇ ਵਿੱਚ ਵੀ H3N2 ਜਿਹੜਾ ਫਲੂ ਦਾ ਵਾਇਰਸ ਬਹੁਤ ਹਾਵੀ ਹੋਇਆ। ਪੰਛੀਆਂ ਵਾਲਾ ਨਹੀਂ, ਹੈ ਤਾਂ ਹਿਊਮਨ ਦਾ ਹੀ ਆ, ਲੇਕਿਨ H3N2 ਉਹਦਾ ਮਾਰਕਰ ਆ। ਇਨਫਲੂਐਂਜ਼ਾ A ਕਹਿੰਦੇ ਇਹਨੂੰ। ਅੱਛਾ। ਇਨਫਲੂਐਂਜ਼ਾ ਦੇ 2 ਆ, A ਅਤੇ B, ਅਤੇ ਜਿਹੜਾ H ਦਾ ਮਤਲਬ ਹੁੰਦਾ ਹੀਮ ਐਗਲੂਟਿਨਿਨ, ਅਤੇ N ਦਾ ਮਤਲਬ ਹੁੰਦਾ ਨਿਊਰੋ ਅਮਾਈਨੇਡੇਜ਼। ਇਹ ਇਹਨਾਂ ਦੀ ਪ੍ਰੋਟੀਨ ਹੁੰਦੇ ਆ। ਅਤੇ ਜਿੱਦਾਂ ਨਹੀਂ ਆਪਾਂ ਕੋਵਿਡ ਦਾ ਅਸੀਂ ਕਹਿੰਦੇ ਸੀ ਵੀ ਉਹ ਜੈਨੇਟਿਕ ਸਟਰਕਚਰ ਚੇਂਜ ਕਰਦਾ, ਮੂੰਹ ਮਾਤਰਾ ਚੇਂਜ ਕਰਦਾ, ਉੱਦਾਂ ਹੀ ਇਹਦੀ ਕਲਾਸੀਫਿਕੇਸ਼ਨ H ਔਰ N 'ਤੇ ਚੱਲਦੀ ਆ, ਅਤੇ H3N2 ਆ। ਹੁਣ ਜਿਹੜਾ H3N2 ਆ ਉਹ ਜ਼ਿਆਦਾ ਘਾਤਕ ਹੈਗਾ, ਉਹ ਕੁਛ ਹਫ਼ਤੇ ਤੱਕ ਰਹਿੰਦਾ ਔਰ ਸੀਵੀਅਰ ਵੀ ਹੈਗਾ। ਲੇਕਿਨ ਜਿਹੜਾ ਫਲੂ ਦਾ ਟੀਕਾ ਜਿਹੜਾ ਆ ਰਿਹਾ 15 ਤਰੀਕ ਤੋਂ ਇੱਥੇ ਰੋਲ ਆਊਟ ਹੋ ਜਾਣਾ, ਔਰ ਚੇਤਾਵਨੀ ਜਿਹੜੀ ਹੈਗੀ ਸਰਕਾਰ ਨੇ ਦਿੱਤੀ ਹੋਈ ਆ ਵੀ ਜਿਹੜੇ ਹਾਈ ਰਿਸਕ ਪਹਿਲੋਂ ਹੈਗੇ ਆ 65 ਸਾਲ ਤੋਂ ਉੱਤੇ, ਜਿਹੜੇ ਰੈਸੀਡੈਂਸ਼ੀਅਲ ਕੇਅਰ ਹੋਮ 'ਚ ਸਾਡੇ ਬਜ਼ੁਰਗ ਮਾਤਾ ਅਤੇ ਪਿਤਾ ਰਹਿ ਰਹੇ ਆ, ਗਰਭਵਤੀ ਔਰਤਾਂ ਜਾਂ ਜਿਨ੍ਹਾਂ ਦਾ ਇਮਿਊਨ ਸਿਸਟਮ ਬੜਾ ਕਮਜ਼ੋਰ ਹੈ, ਉਹਨਾਂ ਨੂੰ ਪਹਿਲੇ ਪੂਰ 'ਚ ਦਿੱਤਾ ਜਾਊਗਾ, ਹੈਲਥ ਕੇਅਰ ਵਰਕਰ ਨੂੰ ਵੀ ਉਹਦਾ ਦਿੱਤਾ ਜਾਊਗਾ, ਫਿਰ ਉਸ ਤੋਂ ਬਾਅਦ ਦਾਰਿਆਂ ਦੀ ਹੌਲੀ ਹੌਲੀ ਵਾਰੀ ਆਊਗੀ। ਹੁਣ ਉਹਦੇ ਵਿੱਚ ਵੀ H3N2 ਹੈਗਾ, H1N1 ਵੀ ਹੈਗਾ, ਅਤੇ ਇਨਫਲੂਐਂਜ਼ਾ B ਵੀ ਪਾਇਆ, ਜਸਟ ਇਨ ਕੇਸ ਕੁਛ ਇਨਫਲੂਐਂਜ਼ਾ B ਵੀ ਆ ਜਾਏ ਤਾਂ। ਲੇਕਿਨ ਬਹੁਤ ਲੋਕੀ ਓਬਵੀਅਸਲੀ ਆ। ਹੁਣ ਤੁਹਾਨੂੰ ਮੈਂ ਰਿਸਰਚ ਦੱਸਦਾ, BC 'ਚ ਉੱਕਾ ਪੁੱਕਾ ਅਰਾਊਂਡ 48% ਲੋਕ ਫਲੂ ਸ਼ਾਟ ਲਾਉਂਦੇ, ਸਾਰੇ ਨਹੀਂ ਲਾਉਂਦੇ। 73% 65 ਸਾਲ ਤੋਂ ਉੱਤੇ ਲੋਕੀ ਲਾਉਂਦੇ ਆ, ਜਿਨ੍ਹਾਂ ਨੂੰ ਡਰ ਲੱਗਦਾ ਵੀ ਸਾਨੂੰ ਟਰਬਲ ਆਏਗਾ, ਔਰ ਵਾਕਈ ਉਹ 'ਚ ਟਰਬਲ ਆਉਂਦੀ ਆ। ਲੇਕਿਨ ਜਿਹੜਾ ਯੂਥ ਹੈਗਾ, ਜਿਹੜਾ ਜਵਾਨ ਤਬਕਾ, ਜਿਹੜਾ 18 ਤੋਂ ਲੈ ਕੇ 40 ਦਾ, ਉਹ ਕਹਿੰਦਾ ਮੈਂ ਚੰਗਾ ਭਲਾ ਮੈਂ ਫਲੂ ਸ਼ਾਟ ਨਹੀਂ ਲਾਉਣਾ। ਉਹ ਤਾਂ ਲੈਸ ਦੈਨ 20% ਲਾ ਰਹੇ ਆ। ਬੱਚੇ ਵੀ ਜਿਹੜੇ ਹੈਗੇ ਘੱਟ ਲਾ ਰਹੇ, ਔਰ ਬੱਚਿਆਂ ਨੂੰ ਵੀ ਪ੍ਰੋਟੈਕਸ਼ਨ ਚਾਹੀਦਾ 5 ਸਾਲ ਤੋਂ ਥੱਲੇ। ਸੋ ਇਸ ਲਈ ਜਿਹੜਾ ਫਲੂ ਸ਼ਾਟ ਹੈਗਾ, ਦੇਖੋ ਖਾਲੀ ਤੁਹਾਨੂੰ ਇਨਫਲੂਐਂਜ਼ਾ ਜਾਂ ਫਲੂ ਵਾਇਰਸ ਤੋਂ ਉਹਨੇ ਬਚਾਉਣਾ, ਅਤੇ ਕੋਵਿਡ ਦਾ ਬੂਸਟਰ ਵੀ ਨਾਲ ਆ ਰਿਹਾ, ਉਹ ਵੀ ਲਾਉਣਾ ਪੈਣਾ, ਕਿਉਂਕਿ ਉਹਦੀ ਐਂਟੀਬੋਡੀਜ਼ ਲੈਵਲ ਵੀ ਘੱਟ ਜਾਂਦੀਆਂ। ਹੁਣ ਫਲੂ ਦੇ ਟੀਕਾ ਨੂੰ ਹਰ ਸਾਲ ਲਾਉਂਦੇ ਕਿਉਂਕਿ ਉਹਦੀ ਐਂਟੀਬੋਡੀ ਲੈਵਲ ਘੱਟ ਜਾਂਦੀ ਆ। ਨਾਲੇ ਜਿਹੜਾ ਫਲੂ ਦਾ ਜਿਹੜਾ ਵਾਇਰਸ ਹੈ ਉਹ ਆਪਣਾ ਮੂੰਹ ਮਾਂਦਰਾ ਜੈਨੇਟਿਕ ਸਟਰਕਚਰ ਚੇਂਜ ਕਰ ਲੈਂਦਾ, ਇਸ ਲਈ ਟੀਕਾਕਰਨ ਜਿਹੜਾ ਹੈਗਾ ਤੁਹਾਨੂੰ ਅਰਾਊਂਡ 50 to 60% ਪ੍ਰੋਟੈਕਸ਼ਨ ਦੇਊਗਾ। ਜਿਨ੍ਹਾਂ ਲੋਕਾਂ ਦੇ ਨਹੀਂ ਲਵਾਇਆ ਹੋਇਆ ਫਲੂ ਦਾ ਟੀਕਾ, ਜੇ ਉਹਨਾਂ ਨੂੰ ਫਲੂ ਹੋ ਜਾਂਦਾ, ਉਹ ਕਿੰਨੀ ਦੇਰ ਯੂਜੂਅਲੀ ਲਾਸਟ ਕਰਦਾ? ਹਮੇਸ਼ਾ ਤਾਂ ਰਹਿੰਦਾ ਨਹੀਂ। ਦੇਖੋ ਅਗਰ ਤੁਹਾਡਾ ਬੋਡੀ ਦਾ ਮਤਲਬ ਵੀ ਹੈਲਦੀ ਹੈਗੀ ਆ, ਨੋਰਮਲ ਆ, ਹੈਲਦੀ ਆ, ਕੋਈ ਰੋਗ ਨਹੀਂ ਹੈਗਾ ਉਹਨੂੰ, ਹੈ ਨਾ, ਇੱਕਦਮ ਵਧੀਆ ਉਹਦਾ ਮਤਲਬ ਦਾਰੋ ਮਦਾਰ ਚੱਲ ਰਿਹਾ, ਤਾਂ ਹਫ਼ਤੇ ਦੇ ਵਿੱਚ ਠੀਕ ਹੋ ਜਾਂਦਾ।
ਚਲੋ ਦਰਮਦਰ ਠੀਕ ਨਹੀਂ ਵੀ ਚੱਲ ਰਿਹਾ, ਹਾਂਜੀ, ਨੋਰਮਲ ਜਾਂ ਬਿਲੋ ਨੋਰਮਲ ਆ ਉਹਦੀ ਸਿਹਤ, ਤਾਂ ਵੀ ਹਟ ਜਾਂਦਾ। ਦੇਖੋ ਹਟ ਤਾਂ ਜਾਂਦਾ, ਲੇਕਿਨ ਮੈਂ ਹੁਣ ਇੱਥੇ ਨੰਬਰ ਤੁਹਾਡੇ ਲਈ ਪੇਸ਼ ਕਰੂੰਗਾ। ਪਿਛਲੇ ਸਾਲ 1.2 ਬਿਲੀਅਨ ਜਿਹੜੇ ਸੈਂਪਲ ਭੇਜੇ ਗਏ ਵਿਨੀਪੈਗ ਨੂੰ ਚੈੱਕ ਕਰਨ ਨੂੰ, ਭਾਈ ਦੱਸੋ ਵੀ ਫਲੂ ਦਾ ਵਾਇਰਸ ਹੈਗਾ ਕਿ ਨਹੀਂ ਹੈਗਾ। ਉਹਦੇ ਵਿੱਚੋਂ 73,000 ਪੋਜ਼ੀਟਿਵ ਆਏ ਅਤੇ 15,000 ਲੋਕ ਦਾਖਲ ਵੀ ਹੋਏ ਹਸਪੀਟਲ ਅਤੇ 3,500 ਲੋਕਾਂ ਦੀ ਮੌਤ ਹੋਈ। ਹੁਣ ਦੇਖੋ ਤੁਸੀਂ ਕੇਸ ਕੈਟੇਗਰੀ 'ਚ ਜਾਣਾ ਹੈ, ਅਤੇ ਹੁਣ ਪਤਾ ਨਹੀਂ ਹੈ ਨਾ, ਹੋ ਸਕਦਾ ਤੁਸੀਂ ਰਿਕਵਰ ਕਰ ਜਾਓ, ਹੋ ਸਕਦਾ ਤੁਹਾਨੂੰ ਹਸਪੀਟਲਾਈਜੇਸ਼ਨ ਦੀ ਲੋੜ ਪਵੇ, ਮੌਤ ਹੀ ਹੋ ਜਾਏ। ਹਾਂ, ਸੋ ਇਸ ਲਈ 3,500 ਲੋਕ ਮਰੇ ਹੋਏ ਆ ਜਿਹੜਾ ਫਲੂ ਤੋਂ, ਸਿਰਫ ਫਲੂ। ਕਿੰਨਿਆਂ ਚੋਂ? BC ਦੀ ਜਿਹੜੀ ਪੂਰੀ ਪਾਪੂਲੇਸ਼ਨ ਹੈਗੀ ਸਾਡੀ ਕੈਨੇਡਾ ਦੀ 41-42 ਮਿਲੀਅਨ ਤੋਂ, ਹੈ ਨਾ। ਸੋ ਹਰ ਸਾਲ ਜਿਹੜਾ ਹੈਗਾ ਮੋਸਟਲੀ ਜਿਹੜੇ ਵਲਨਰੇਬਲ ਪਾਪੂਲੇਸ਼ਨ ਆ, ਜਿਨ੍ਹਾਂ ਦੀ ਹੈਲਥ ਡਾਊਨ ਹੈ, ਡਾਇਬਟੀਜ਼ ਆ, ਬਲੱਡ ਪ੍ਰੈਸ਼ਰ ਆ, ਏਜ ਫੈਕਟਰ ਹੈਗਾ, ਇਮਿਊਨ ਸਿਸਟਮ ਕਮਜ਼ੋਰ ਆ, ਉਹਨਾਂ ਦੇ ਮਰਨ ਦੇ ਚਾਂਸਿਸ ਜ਼ਿਆਦਾ ਹੁੰਦੇ ਆ। ਸੋ ਇਸ ਲਈ ਸਾਨੂੰ ਅਗਰ ਸਰਕਾਰ ਫ੍ਰੀ ਟੀਕਾ ਦੇ ਰਹੀ ਆ ਤਾਂ ਸਾਨੂੰ ਲਾਉਣਾ ਚਾਹੀਦਾ, ਉਹਦੇ ਵਿੱਚ ਬਿਲੀਵ ਕਰਨਾ ਚਾਹੀਦਾ, ਕਿਉਂਕਿ ਟੀਕਾਕਰਨ ਦੇ ਨਾਲ ਤੁਹਾਡੇ ਜਿਹੜੇ ਨਾ ਇਨਫੈਕਸ਼ਨ ਹੋਇਆ ਵੀ ਤਾਂ ਉਹ ਮਾਈਲਡ ਹੋਊਗਾ, ਤੁਹਾਨੂੰ ਹਸਪੀਟਲ ਜਾਣ ਦੀ ਲੋੜ ਨਹੀਂ ਪੈਣੀ, ਅਤੇ ਮੌਤ ਦੀ ਦਰ ਜਿਹੜੀ ਹੈਗੀ ਬਿਲਕੁਲ ਥੱਲੇ ਚਲੇ ਜਾਂਦੀ। ਜਿਹੜਾ ਜਿਹਨੂੰ ਹੁਣ ਹੋ ਜਾਂਦਾ ਇਹ ਫਲੂ ਜਾਂ ਖੰਘ ਹੋ ਜਾਂਦੀ ਹੈ ਇੱਕ ਕਿਸਮ ਦੀ, ਉਹ ਫਿਰ ਇਹ ਹੋਣੀ ਵੀ ਹਫ਼ਤੇ 10 ਦਿਨ 'ਚ ਹਟਦੀ ਆ, ਕਈਆਂ ਨੂੰ ਮਹੀਨਾ ਨਹੀਂ ਹਟਦੀ। ਉਹ ਇੱਦਾਂ ਹੁੰਦਾ ਵੀ ਮੈਂ ਅਕਸਰ ਬੱਚਿਆਂ 'ਚ ਦੇਖਦਾ, ਤੁਹਾਨੂੰ ਦੱਸੂੰਗਾ 20% ਬੱਚੇ ਜਿਹੜੇ ਹੈਗੇ 6 ਸਾਲ ਤੋਂ ਥੱਲੇ, ਉਹਨਾਂ ਦਾ ਡਾਇਗਨੋਸਿਸ ਪਤਾ ਕੀ ਅਸੀਂ ਲਿਖਦੇ ਹਾਂ, ਐਸਮਾ ਟ੍ਰਿਗਰਡ ਬਾਏ ਵਾਇਰਲ ਇਲਨੈਸ। ਜਿਹੜਾ ਵਾਇਰਸ ਸੀ, ਭਾਵੇਂ ਉਹ RSV ਆ, ਰਾਈਨੋ ਆ, ਅਡੀਨੋ ਆ, ਫਲੂ ਦਾ, ਕੋਵਿਡ, ਕੋਈ ਵੀ ਵਾਇਰਸ ਹੈ, ਉਹਨੇ ਉਹਨਾਂ ਦੀ ਸਾਹ ਦੀ ਨਾਲੀਆਂ ਥੋੜ੍ਹੀਆਂ ਜਿਹੀਆਂ ਟਾਈਟ ਕਰਤੀਆਂ, ਅੰਦਰ ਸੋਜਾ ਕਰਤੀ, ਉਹਦੇ ਕਰਕੇ ਖੰਘ ਹੁੰਦੀ। ਉਹਦੇ ਲਈ ਫਿਰ ਕਈ ਵਾਰ ਸਾਨੂੰ ਪੰਪ ਦੇਣੇ ਪੈਂਦੇ ਜਾਂ ਪਫਰ ਦੇਣੇ ਪੈਂਦੇ ਆ, ਬ੍ਰੋਂਕੋਡਾਇਲੇਟਰ ਜਿਹਨੂੰ ਵੈਂਟੋਲਿਨ ਕਹਿੰਦੇ ਆ। ਔਰ ਕਈ ਵਾਰ ਅਗਰ ਉਹਨਾਂ ਦੀ ਕੰਡੀਸ਼ਨ ਬਹੁਤ ਖ਼ਰਾਬ ਹੈ ਤਾਂ ਸ਼ਾਰਟ ਟਰਮ ਵਾਸਤੇ ਉਹਨਾਂ ਨੂੰ ਸਟੀਰੋਇਡ ਪਫਰ ਵੀ ਦੇਣਾ ਪੈਂਦਾ, ਜੋ ਫਲੋਵੈਂਟ ਜਾਂ ਐਲਵੈਸਕੋ। ਜੇ ਖੰਘ ਲੰਬੀ ਹੋ ਜਾਂਦੀ ਆ, ਇਹਦਾ ਮਤਲਬ ਵੂਪਿੰਗ ਕਾਫ ਹੈ? ਦੇਖੋ ਵੂਪਿੰਗ ਕਾਫ ਕਲਾਸੀਕਲ ਤਾਂ ਹੈਗੀ ਆ ਵੀ 100 ਡੇਜ਼ ਦੀ ਕਾਫ, ਜਿਹਨੂੰ ਆਪਾਂ ਕਾਲੀ ਖਾਂਸੀ ਕਹਿੰਦੇ ਹਾਂ, ਹੈ ਨਾ। ਔਰ ਉਹ ਹੁੰਦਾ ਬੈਕਟੀਰੀਆ ਤੋਂ, ਜਿਹਨੂੰ ਆਪਾਂ ਬੋਰਡੇਟੈਲਾ ਪਰਟਸਿਸ ਕਹਿੰਦੇ ਹਾਂ ਨਾ। ਉਹਦੇ ਜਿਹੜਾ ਹੈਗਾ ਮਤਲਬ ਵੂਪ ਕਰਕੇ ਆਉਂਦੇ, ਜਿਹਨੂੰ ਆਪਾਂ ਵੂਪਿੰਗ ਕਾਫ ਉਹਦਾ ਨਾਂ ਪਿਆ। ਦੂਜਾ ਹੈਗਾ ਸਾਨੂੰ ਥੋੜ੍ਹਾ ਸੁਚੇਤ ਰਹਿਣਾ ਪੈਂਦਾ ਵੀ ਇਹ ਬੰਦਾ ਹੈਗਾ, ਇਹਨੂੰ ਹੁਣ ਆਪਾਂ ਬੱਚਾ ਹੈਗਾ, ਇਹਨੂੰ ਆਪਾਂ ਹੁਣ ਪਫਰ ਵੀ ਦਿੱਤੇ, ਠੀਕ ਨਹੀਂ ਹੋ ਰਿਹਾ, ਇਹ ਮਤਲਬ ਇਹਦੀ ਖੰਘ ਹਟ ਨਹੀਂ ਰਹੀ। ਤੁਸੀਂ ਸਵਾਬ ਲੈ ਸਕਦੇ ਹੋ ਜਾਂ ਉਹਨੂੰ ਫਿਰ ਇਰੈਥਰੋਮਾਈਸਿਨ ਬੇਸ ਦੀ ਐਂਟੀਬਾਇਓਟਿਕ ਦੇ ਸਕਦੇ ਹੋ, 5 ਦਿਨਾਂ ਦੀ ਹੁੰਦੀ। ਜ਼ਿਥਰੋਮੈਕਸ ZITHROMAX, ਉਹ once a day ਦੇਣੀ ਪੈਂਦੀ ਆ। ਬਾਇਕਸਿਨ ਥੋੜ੍ਹੀ ਸਸਤੀ ਆ, ਉਹ twice a day ਦੇਣੀ ਪੈਂਦੀ ਆ। ਸੋ ਇਹ ਕਲੀਨਿਕਲ ਜਜਮੈਂਟ ਹੁੰਦਾ। ਹੁਣ ਪਰਟਸਿਸ ਜਿਹੜਾ ਹੈਗਾ, ਆਪਾਂ ਕੁਛ 2-3 ਮਹੀਨੇ ਪ੍ਰੋਗਰਾਮ ਤੁਹਾਡੇ ਸਾਂਝਾ ਕੀਤਾ ਸੀ ਵੀ ਟੋਰੰਟੋ ਔਰ ਉਸ ਪਾਸੇ ਕਾਫੀ ਕੇਸਿਸ ਆਏ ਸੀ। ਸੋ BC ਦੇ ਵਿੱਚ ਅਜੇ ਰਿਪੋਰਟਿੰਗ ਨਹੀਂ ਹੋਈ ਪਰਟਸਿਸ ਦੀ, ਲੇਕਿਨ ਉਹ ਕਲੀਨਿਕਲ ਵਿਜੀਲੈਂਸ ਸਾਡਾ ਐਜ਼ ਏ ਕਲੀਨੀਸ਼ੀਅਨ ਚੱਲਦਾ ਰਹਿੰਦਾ। ਸੋ ਜੇ ਰੀਅਲੀ ਕਾਲੀ ਖੰਘ ਹੋ ਵੀ ਜਾਂਦੀ ਹੈ, ਫਿਰ ਉਹਨੂੰ ਕਿਵੇਂ ਟਰੀਟ ਕਰਨਾ ਚਾਹੀਦਾ? ਫਿਰ ਤਾਂ ਐਂਟੀਬਾਇਓਟਿਕ ਦੇਣੀ ਪੈਣੀ ਨਾ। ਹੁਣ ਦੇਖੋ ਜਿਹੜੀ ਅੰਗੂਰ ਦਾ ਦਾਣਾ ਹੈ ਨਾ, ਉੱਤੇ ਤੁਸੀਂ ਮੋਰੀਆਂ ਕਰ ਦਿਓ ਅਤੇ ਉਹ ਪਾਣੀ ਲੀਕ ਹੋ ਜਾਊਗਾ। ਉਹ ਬੈਕਟੀਰੀਆ ਹੁੰਦਾ ਜਿਹਦੇ ਉੱਤੇ ਐਮੋਕਸਿਲ ਕੰਮ ਕਰਦੀ, ਖਾਲੀ ਸੈੱਲ ਵਾਲ ਦੇ ਉੱਤੇ ਮੋਰੀਆਂ ਕਰ ਦਿੰਦੀ ਹੈ ਨਾ। ਲੇਕਿਨ ਇਹ ਜਿਹੜਾ ਬੈਕਟੀਰੀਆ ਥੋੜ੍ਹਾ ਜਿਹੜਾ ਬਦਮਾਸ਼ ਆ, ਉਹਦੇ ਜਿਹੜਾ ਨਿਊਕਲੀਅਸ ਆ ਉਹਨੂੰ ਉਡਾਉਣਾ ਪੈਂਦਾ, ਤਾਂ ਉਹਦੇ ਲਈ ਤੁਹਾਨੂੰ ਇਰੈਥਰੋਮਾਈਸਿਨ ਬੇਸ ਚਾਹੀਦੀ ਹੈ, ਜਿਹੜੀ ਸੈੱਲ ਵਾਲ ਤੋਂ ਜਾ ਕੇ ਅੰਦਰ ਜਿਹੜੀ ਉਹਦੀ ਨਿਊਕਲੀਅਸ ਹੈ, ਜਿਹੜਾ ਸੈਂਟਰਲ ਕਮਾਂਡ ਆ, ਉਹਦੇ ਉੱਤੇ ਅਸਰ ਕਰੇ, ਕਿਉਂਕਿ ਉਹਨੇ ਸੈੱਲ ਵਾਲ ਰਿਪੇਅਰ ਕਰ ਲੈਣੀ ਉਸ ਵੇਲੇ। ਇੰਨਾ ਬੈਕਟੀਰੀਆ ਚਾਤਰ ਹੈਗਾ, ਬੋਰਡੇਟੈਲਾ ਪਰਟਸਿਸ। ਸੋ ਇਸ ਲਈ ਉਹਦੀ ਜਿਹੜੀ ਨਿਊਕਲੀਅਸ ਹੈ ਉਹਨੂੰ ਬਬਾਰਡ ਕਰਨਾ ਪੈਂਦਾ। ਇਸ ਲਈ ਪੁਰਾਣੇ ਟਾਈਮ 'ਤੇ ਇਰੈਥਰੋਮਾਈਸਿਨ ਦਿੰਦੇ ਸੀ। ਇਰੈਥਰੋਮਾਈਸਿਨ ਬਹੁਤ ਵਧੀਆ ਐਂਟੀਬਾਇਓਟਿਕ ਹੈ, ਸਸਤੀ ਆ। ਪੰਗਾ ਇਹ ਆ ਵੀ 4 ਵਾਰੀ ਦੇਣੀ ਪੈਂਦੀ। ਬੱਚੇ ਨੂੰ ਤਾਂ 1 ਵਾਰੀ ਦਵਾਈ ਦੇਣੀ ਕਈ ਵਾਰ ਔਖੀ ਹੋਈ ਹੁੰਦੀ ਹੈ ਨਾ। ਫਿਰ ਉਹ 3 'ਚ 4 ਐਡਲਟਸ ਨੂੰ ਵੀ ਦਿਨ 'ਚ 4 ਵਾਰੀ, ਫਿਰ ਉਹ ਪੇਟ 'ਚ ਜਲਨ ਕਰਦੀ ਆ। ਸੋ ਇਸ ਲਈ ਜਿਹੜੀ ਦੂਜੀਆਂ ਜ਼ਿਥਰੋਮੈਕਸ ਬਣੀਆਂ, ਫਾਈਜ਼ਰ, ਤੁਸੀਂ ਦੇਖੋ ਫਾਈਜ਼ਰ ਜਿਹੜੀ ਬਹੁਤ ਪੈਸੇ ਕਮਾਉਂਦੀ ਆ, ਉਹ ਰਿਸਰਚ ਕਰਕੇ ਮੋਡੀਫਾਈ ਕਰਦੇ ਰਹਿੰਦੇ ਸੇਮ ਦਵਾਈ ਨੂੰ। ਜ਼ਿਥਰੋਮੈਕਸ ZITHR, ਇੱਕ ਤਾਂ ਉਹਨਾਂ ਨੇ ਬਬਲਗਮ ਫਲੇਵਰ ਕਰਤਾ, ਉੱਤੇ ਤੋਤੇ ਦੀ ਪਿਕਚਰ ਲਾਤੀ, ਵਿਜ਼ੂਅਲੀ ਵੀ ਗੁੱਡ, ਟੇਸਟ ਵੀ ਗੁੱਡ, ਦਿਨ 'ਚ 1 ਵਾਰੀ, ਪੈਸੇ ਡਬਲ ਹੋ ਗਏ। ਬਾਇਕਸਿਨ ਜਿਹੜੀ ਹੈਗੀ ਉਹਦੇ ਗ੍ਰੈਨੂਅਲਸ ਹੁੰਦੇ, ਛੋਟੇ ਛੋਟੇ ਗ੍ਰੈਨੂਅਲ, ਬੱਚੇ ਕਈ ਵਾਰ ਉਹ ਥੁੱਕ ਦਿੰਦੇ, ਉਹ ਲਾਈਕ ਨਹੀਂ ਕਰਦੇ ਹੈ ਨਾ ਉਹਨੂੰ, ਅਗਰ ਲਿਕੁਇਡ ਬਣਾਈ ਹੈ ਉਹ ਵੀ ਕੰਮ ਕਰਦੀ ਆ। ਉਹ ਜਿਹੜੀ ਹੈਗੀ ਆ ਉਹ ਦਿਨ 'ਚ 2 ਵਾਰੀ ਦੇਣੀ ਪੈਂਦੀ ਆ। ਇਰੈਥਰੋਮਾਈਸਿਨ 4 ਵਾਰੀ ਦੇਣੀ ਪੈਂਦੀ ਆ। ਔਰ ਇਰੈਥਰੋਮਾਈਸਿਨ ਦੇ ਨਾਲ ਪੇਟ 'ਚ ਜਲਨ ਬਹੁਤ ਹੁੰਦੀ ਹੈ, ਅਤੇ ਬੱਚੇ ਜਿਹੜੇ ਉਲਟੀਆਂ ਕਰਦੇ ਆ, ਖਾਂਦੇ ਨਹੀਂ, ਫਿਰ ਰੋਂਦੇ ਆ ਵੀ ਢਿੱਡ ਵੀ ਦੁਖਣ ਲੱਗ ਪਿਆ। ਮਾਂ ਬਾਪ ਕਹਿੰਦੇ ਵੀ ਤੁਸੀਂ ਉਹਨਾਂ ਦੀ ਛਾਤੀ ਦਾ ਇਲਾਜ ਕਰਨਾ ਸੀ, ਹੁਣ ਢਿੱਡ ਦਾ ਪੰਗਾ ਪਾ ਕੇ ਬਹਿ ਗਏ। ਇਸ ਲਈ ਮੋਸਟਲੀ ਇਰੈਥਰੋਮਾਈਸਿਨ ਅਸੀਂ ਨਾਰਥ ਅਮਰੀਕਾ 'ਚ ਯੂਜ਼ ਹੀ ਨਹੀਂ ਕਰ ਰਹੇ, ਡਿਵੈਲਪਿੰਗ ਕੰਟਰੀਜ਼ 'ਚ ਅਜੇ ਵੀ ਹੁੰਦੀ, ਕਿਉਂਕਿ ਵੈਰੀ ਚੀਪ ਐਂਡ ਇਫੈਕਟਿਵ। ਡਾਕਟਰ ਸਾਹਿਬ, ਹੁਣ ਕੋਵਿਡ ਦਾ ਜਿਹੜਾ ਵੱਡਾ ਪ੍ਰਕੋਪ ਸੀ ਉਹ ਤਾਂ ਜਾਂਦਾ ਰਿਹਾ। ਜੀ। ਉਦੋਂ ਟੀਕੇ ਵੀ ਤੁਸੀਂ ਵੀ ਲਵਾਏ, ਮੈਂ ਵੀ ਲਵਾਏ, ਸਾਰਿਆਂ ਨੇ, ਆਪਾਂ ਤਕਰੀਬਨ ਕਾਫੀ ਲੋਕਾਂ ਨੇ ਟੀਕੇ ਲਵਾਏ। ਹੁਣ ਪੋਲੀਟੀਕਲੀ ਇਹ ਰੋਂਗ ਆ ਇਹ ਕਹਿਣਾ ਕਿ ਜੀ ਟੀਕੇ ਨਾ ਲਵਾਓ। ਜਿਹਨੇ ਵੀ ਕਿਹਾ ਤਾਂ ਉਹਨੂੰ ਸਜ਼ਾ ਭੁਗਤਣੀ ਪਈ, ਕਈ ਡਾਕਟਰਾਂ ਨੂੰ ਤਾਂ ਸਸਪੈਂਡ ਹੀ ਕਰਤਾ ਉਹਨਾਂ ਨੇ। ਪਰ ਪ੍ਰਾਈਵੇਟਲੀ ਜਦੋਂ ਗੱਲ ਕਰਦੇ, ਜਿਵੇਂ ਸਵੇਰੇ ਵੀ ਗੱਲ ਕਰ ਰਿਹਾ ਸਾਂ, ਉਦੋਂ ਤੁਸੀਂ ਦੇਖ ਲਿਓ
ਮੇਰੇ 90% ਲੋਕ ਇਹੀ ਗੱਲ ਕਰਦੇ ਆ, ਯਾਰ ਜੱਦੀ ਇਹ ਲਵਾਈ ਆ ਨਾ ਵੈਕਸੀਨ, ਮੇਰਾ ਦਿਲ ਘਟਦਾ ਰਹਿੰਦਾ, ਮੇਰੀ ਮੈਮਰੀ ਖ਼ਰਾਬ ਹੋ ਗਈ, ਫਲਾਨਾ ਸਾਡੇ ਬਜ਼ੁਰਗ ਨੇ ਹਾਲੇ 5 ਸਾਲ ਹੋਰ ਜਿਉਣਾ ਸੀ, ਉਹ ਟੀਕੇ ਇੰਨੇ ਲੱਗ ਗਏ, ਬਸ ਟੀਕੇ ਲੱਗਣ ਤੋਂ ਬਾਅਦ ਮੁੜ ਕੇ ਉੱਠੇ ਹੀ ਨਹੀਂ, ਉਹਨਾਂ ਦੀ ਮੌਤ ਹੋ ਗਈ, ਜਾਂ ਮੈਨੂੰ ਆਹ ਨੁਕਸ ਪੈ ਗਿਆ, ਮੈਨੂੰ ਆਹ ਨੁਕਸ ਪੈ ਗਿਆ। ਜਿਹੜੀਆਂ ਸਾਰੀਆਂ ਬਿਮਾਰੀਆਂ ਨੇ ਜਾਂ ਸਿੰਪਟਮਸ ਨੇ, ਹਾਲੇ ਵੀ ਉਹ ਕਹਿ ਰਿਹਾ ਕਿ ਵੈਕਸੀਨ ਲਾਉਣ ਤੋਂ ਬਾਅਦ ਮੈਨੂੰ ਹੋਇਆ। ਤੁਸੀਂ ਦੇਖ ਲਓ, ਪ੍ਰਾਈਵੇਟਲੀ ਕਿਸੇ ਨਾਲ ਗੱਲ ਕਰਕੇ ਦੇਖ ਲਿਓ ਵੀ ਜਦੀ ਵੈਕਸੀਨ ਲਵਾਈ ਆ ਤੁਸੀਂ ਠੀਕ ਹੋ, ਕੋਈ ਅਸਰ ਤਾਂ ਨਹੀਂ ਹੋਇਆ? ਉਹ ਕਹਿੰਦਾ ਕਿਉਂ ਨਹੀਂ ਹੋਇਆ, ਸਾਨੂੰ ਤਾਂ ਹਾਲੇ ਤੱਕ ਮੁੜ ਕੇ ਉਹ ਗੱਲ ਹੀ ਨਹੀਂ ਬਣੀ, ਬਾਡੀ ਬਸ ਉਹ ਨਹੀਂ ਭਾਰ ਹੀ ਨਹੀਂ ਚੱਕਦੀ, ਜਿਹੜਾ ਉਹ ਨਹੀਂ ਹੋ ਰਿਹਾ, ਆਹ ਨਹੀਂ ਹੋ ਰਿਹਾ। ਇਹ ਕੋਵਿਡ ਦੇ ਪਿੱਛੋਂ ਜਿਨ੍ਹਾਂ ਲੋਕਾਂ ਨੂੰ ਖੰਘ ਹੋ ਗਈ ਜਾਂ ਲੰਗਸ ਦੀ ਕੋਈ ਬਿਮਾਰੀ ਹੋ ਗਈ, ਕੀ ਇਹ ਸਕਾਰ ਟਿਸ਼ੂ ਜਾਂ ਕੈਲਸੀਫਿਕੇਸ਼ਨ ਆਫ ਲੰਗਸ ਉਹਦਾ ਰਿਜ਼ਲਟ ਹੈ? ਦੇਖੋ ਕੋਵਿਡ ਦੇ ਨਾ ਸਾਨੂੰ ਸਿਰਫ 4 ਸਾਲ ਇਹਦੇ ਨਾਲ ਵਾਹ ਪਿਆ। 2020 'ਚ ਜਦੋਂ 2019 ਦੇ ਐਂਡ 'ਚ ਦਸੰਬਰ 'ਚ ਆਇਆ ਸੀ, ਲੇਕਿਨ 20 ਤੋਂ ਪਤਾ ਲੱਗਣਾ ਸ਼ੁਰੂ ਹੋਇਆ ਵੀ ਇਹ ਕਰਦਾ ਕੀ ਆ। ਸਾਰੇ ਇਹਨੂੰ ਫਲੂ ਦੇ ਨਾਲ ਹੀ ਕੋਰਿਲੇਟ ਕਰ ਰਹੇ ਸੀ ਵੀ ਲੰਗਸ, ਲੇਕਿਨ ਇਹ ਬ੍ਰੇਨ ਦੇ ਸੈੱਲ ਨੂੰ ਵੀ ਇਫੈਕਟ ਕਰਦਾ, ਹਾਰਟ ਦੇ ਸੈੱਲ ਨੂੰ ਇਫੈਕਟ ਕਰਦਾ, ਕਿਡਨੀਜ਼ ਦੇ ਉੱਤੇ। ਦਿਲ ਤਾਂ ਸੁੱਜ ਗਏ ਸੀ। ਹਾਂਜੀ। ਸੋ ਪੈਰਾਕਾਰਡਾਈਟਿਸ ਜਿਹੜੀ ਇਫਿਊਜ਼ਨ ਆ, ਬਾਹਰ ਜਿਹੜੀ ਮੈਂਬਰਨ ਹੁੰਦੀ ਉਹ 'ਚ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਗਿਆ, ਕਈਆਂ ਨੂੰ ਹਾਰਟ ਅਟੈਕ ਵੀ ਹੋਏ, ਕਈਆਂ ਨੂੰ ਬ੍ਰੇਨ ਫੌਗ ਹੋਇਆ, ਬ੍ਰੇਨ ਡੈਮੇਜ ਹੋਈ, ਕਈਆਂ ਨੂੰ ਮਸਲਸ ਦੇ ਉੱਤੇ, ਬੋਨਸ ਦੇ ਉੱਤੇ। ਤਾਂ ਇਹ ਵਾਇਰਸ ਜਿਹੜਾ ਹੈਡ ਟੂ ਟੋ ਸਾਰੇ ਬੋਡੀ 'ਚ ਇਫੈਕਟ ਕਰਦਾ, ਜਾਂਦਾ ਸਾਡੇ ਨੱਕ ਤੋਂ, ਗਲੇ ਤੋਂ, ਲੰਗਸ ਦੇ ਥਰੂ ਜਾਂਦਾ। ਇੱਕ ਤਾਂ ਇਹਦੇ ਬਾਰੇ ਸਾਨੂੰ ਜਾਣਕਾਰੀ ਜ਼ਿਆਦਾ ਮਿਲੀ। ਹੁਣ ਸੰਤ ਸਾਹਿਬ ਦੇਖੋ, ਇਸ ਵੇਲੇ ਕੋਵਿਡ ਦੀ ਜਿਹੜੀ ਐਡਮਿਸ਼ਨਸ ਔਰ ਮੌਤ ਦੀ ਦਰ ਤਾਂ ਬਹੁਤ ਥੱਲੇ ਆ, ਮਤਲਬ ਵੀ ਹਿਸਟੋਰੀਕਲੀ ਲੋ ਆ। ਜਦੋਂ ਇਹਦਾ ਪ੍ਰਕੋਪ ਸੀ, ਜਦੋਂ ਅਸੀਂ ਵੈਕਸੀਨ ਦੀ ਗੱਲ ਕਰਦੇ ਸੀ ਜਾਂ ਆਈਸੋਲੇਸ਼ਨ ਦੀ ਗੱਲ ਕਰਦੇ ਸੀ, ਉਦੋਂ ਹਸਪੀਟਲ ਸਾਰੇ ਭਰੇ ਪਏ ਸੀ ਕੋਵਿਡ ਦੇ ਪੇਸ਼ੈਂਟ ਦੇ ਨਾਲ। ICUs ਦੇ ਵਿੱਚ ਡੈਥਸ ਵੀ ਹੁੰਦੀਆਂ ਸੀ। ਤੁਸੀਂ ਦੇਖਿਆ ਸੀ ਹਿੰਦੁਸਤਾਨ 'ਚ ਸੈਕਿੰਡ ਵੇਵ 'ਚ ਕੀ ਹਾਲ ਹੋਇਆ ਸੀ, ਹੈ ਨਾ। ਮਤਲਬ ਅਸੀਂ ਉਹ ਵਿਜ਼ੂਅਲੀ ਵੀ ਦੇਖ ਨਹੀਂ ਸਕਦੇ ਸੀ ਵੀ ਇੰਨੇ ਉਹਨਾਂ ਨੂੰ ਮਤਲਬ ਸੰਸਕਾਰ ਕਰਨੇ ਪਏ ਦੇਹਾਂ ਦੇ। ਹੁਣ ਵੈਕਸੀਨੇਸ਼ਨ ਦੇ ਨਾਲ ਕੋਵਿਡ ਦਾ ਜਿਹੜਾ ਹੈਗਾ ਇੰਸੀਡੈਂਸ ਘਟਿਆ, ਇਹਦੀ ਜਿਹੜੀ ਹੌਸਪੀਟਲਾਈਜੇਸ਼ਨ ਘਟੀ ਅਤੇ ਡੈਥ ਘਟੀ। ਹੁਣ ਮੈਂ ਨਾ ਅੱਜ ਹੀ ਸਵੇਰੇ ਰਿਸਰਚ ਆਈ ਸੀ, ਮੈਂ ਪੂਜਾ ਸ਼ੇਖ ਹੋਣਾ ਦੇ ਨਾਲ ਗੱਲ ਕਰ ਰਹੇ ਸੀ ਤੁਹਾਡੇ ਆਉਣ ਤੋਂ ਪਹਿਲਾਂ, ਵੀ ਇੰਗਲੈਂਡ ਤੋਂ ਰਿਸਰਚ ਆਈ ਵੀ 2.5 ਲੱਖ ਲੋਕਾਂ ਨੂੰ ਉਹਨਾਂ ਨੇ ਦੇਖਿਆ ਜਿਨ੍ਹਾਂ ਨੂੰ 2020 ਦੇ ਵਿੱਚ ਕੋਵਿਡ ਹੋਇਆ, ਅਤੇ ਉਹਦੇ ਵਿੱਚੋਂ 11,000 ਨੂੰ ਐਡਮਿਸ਼ਨ ਹੋਣਾ ਪਿਆ, ਅਤੇ 3,000 ਲੋਕ ਆ ਉਸ ਤੋਂ ਬਾਅਦ ਆਉਣ ਵਾਲੇ ਹੁਣ 4 ਸਾਲ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਹੋਇਆ, ਸਟ੍ਰੋਕ ਹੋਇਆ, ਅਤੇ 30% ਹੁਣ ਚੜ੍ਹਾਈ ਕਰ ਗਏ। ਸੋ ਕਿਤੇ ਨਾ ਕਿਤੇ ਕੋਵਿਡ ਵਾਇਰਸ, ਜਦੋਂ ਤੁਸੀਂ ਗੱਲ ਕੀਤੀ ਆ ਵੀ ਕੈਲਸੀਫਿਕੇਸ਼ਨ ਆ, ਸਕਾਰਿੰਗ ਆ, ਇਹ ਤਾਂ ਆਪਾਂ ਲੰਗਸ 'ਚ ਦੇਖ ਰਹੇ ਹਾਂ ਨਾ। ਹੁਣ ਇਹ ਕੈਲਸੀਫਿਕੇਸ਼ਨ ਸਕਾਰਿੰਗ ਜਿਹੜੀ ਹੈਗੀ ਆ ਪੋਸਟਮਾਰਟਮ ਤੋਂ ਲੱਗ ਰਹੀ ਆ, ਉੱਦਾਂ ਮਤਲਬ ਅਸੀਂ ਥੋੜ੍ਹੀ ਦੇਖ ਸਕਦੇ ਉਹਨੂੰ, ਮਤਲਬ ਐਕਸਰੇ 'ਚ ਸਕਾਰਿੰਗ ਤਾਂ ਨਜ਼ਰ ਨਹੀਂ ਆਉਗੀ ਥੋੜ੍ਹਾ। ਇਹ ਉਹ ਲੋਕ ਨੇ ਅੰਕੜੇ ਨੇ ਜਿਨ੍ਹਾਂ ਨੇ ਵੈਕਸੀਨ ਲਵਾਈ ਹੋਈ ਸੀ? ਨਹੀਂ, ਜਿਨ੍ਹਾਂ ਨੂੰ ਵੈਕਸੀਨੇਸ਼ਨ ਨਹੀਂ ਲੱਗੀ ਸੀ, ਔਰ ਜਿਨ੍ਹਾਂ ਨੂੰ ਲੱਗੀ ਆ ਉਹਨਾਂ ਦਾ ਜਿਹੜਾ ਰੇਟ ਆਫ ਡੈਥ ਆ ਉਹ ਤਾਂ ਬਿਲਕੁਲ ਹਿਸਟੋਰੀਕਲੀ ਲੋ ਹੈਗਾ। ਦੇਖੋ ਇਸ ਵੇਲੇ ਪੂਰੇ ਸੰਸਾਰ 'ਚ ਮੇਰੇ ਖਿਆਲ ਨਾਲ ਘੱਟ ਤੋਂ ਘੱਟ 20 ਤੋਂ 30 ਬਿਲੀਅਨ ਡੋਜ਼ਿਸ ਕੋਵਿਡ ਵੈਕਸੀਨੇਸ਼ਨ ਦੇ ਲੱਗ ਚੁੱਕੇ ਆ ਪੂਰੇ ਸੰਸਾਰ 'ਚ, ਔਰ ਸੰਸਾਰ ਦੀ ਆਬਾਦੀ ਹੈਗੀ 8 ਬਿਲੀਅਨ ਦੀ, ਕਿਉਂਕਿ 2 ਟੀਕੇ ਲੱਗੇ, ਬੂਸਟਰ ਲੱਗੇ, ਹਰ ਸਾਲ ਲੱਗੀ ਜਾ ਰਹੇ। ਔਰ ਉਹਦੀ ਜਿਹੜੀ ਸੇਫਟੀ ਪ੍ਰੋਫਾਈਲ ਹੈ, ਹਰ ਸਟੱਡੀ ਦੱਸਦੀ ਆ ਵੀ ਬਹੁਤ ਗੁੱਡ ਹੈ। ਇੰਡੀਵਿਜੂਅਲਿਸਟਿਕਲੀ ਤੁਸੀਂ ਕਹਿ ਰਹੇ ਆ ਵੀ ਲੋਕੀ ਕਹਿੰਦੇ ਵੀ ਸਾਡੀ ਐਨਰਜੀ ਘੱਟ ਗਈ, ਸਾਡੇ ਮਸਲ ਦਾ ਸਟਰੈਂਥ ਘੱਟ ਗਿਆ, ਯਾਦਦਾਸ਼ਤ ਚਲੀ ਗਈ, ਹੈ ਨਾ। ਹੁਣ ਇਹਦੇ ਉੱਤੇ ਸਟੱਡੀ ਧੜਕੀ ਜਾਂਦਾ ਤੇਜ਼ ਤੇ ਇਹਦੇ ਉੱਤੇ ਰਿਸਰਚ ਜਿਹੜੀ ਹੈਗੀ ਆ ਉਹ ਕਰਨੀ ਪਊਗੀ। ਪ੍ਰੋਬਲਮ ਇਹ ਹੈਗਾ ਵੀ ਹੁਣ ਤੁਸੀਂ ਇਹ ਦੇਖੋ, ਦਿਲ ਜ਼ਿਆਦਾ ਧੜਕਦਾ, ਯਾਦਦਾਸ਼ਤ ਚਲੀ ਗਈ, ਐਨਰਜੀ ਨਹੀਂ, ਸਾਹ ਦੀ। ਤੇ ਮੈਂ ਲਿੰਕ ਕਰੂੰਗਾ ਵੀ ਕੋਵਿਡ ਦੇ ਨਾਲ ਹੈ, ਮਤਲਬ ਵੀ ਥੋੜ੍ਹਾ ਬਹੁਤ ਪੈਰਾਕਾਰਡਾਈਟਿਸ ਮੈਂ ਕਹੂੰਗਾ। ਜਦੋਂ ਟੀਨੇਜਰਸ ਨੂੰ ਆਪਾਂ ਦੇਖਿਆ ਸੀ ਅਤੇ ਉਹਨਾਂ ਦੇ ਹਾਰਟ ਦੇ ਮਸਲ 'ਚ ਸੋਜਿਸ਼ ਆਈ ਸੀ, ਲੇਕਿਨ ਅਣਸੁਖਾਵੀਂ ਘਟਨਾ ਨਹੀਂ ਹੋਈ, ਉਹ ਸਾਰੇ ਰਿਕਵਰ ਹੋ ਗਏ ਸੀ। ਲੇਕਿਨ ਕਾਫੀ ਕੁਛ ਜਿਹੜਾ ਹੈਗਾ ਨਾ ਸਾਡੇ ਸਰੀਰ ਦੇ ਨਾਲ, ਸਾਡਾ ਮਨ ਵੀ ਓਪਰੇਟ ਹੁੰਦਾ, ਕਈ ਜਿਹੜੀਆਂ ਚੀਜ਼ਾਂ ਸਾਡਾ ਮਨ ਵੀ ਕ੍ਰੀਏਟ ਕਰਦਾ, ਮਤਲਬ ਇਹਨੂੰ ਕਹਿੰਦੇ ਰੈੱਡ ਹੈਰਿੰਗ। ਜਿੱਦਾਂ ਗਾਣਾ ਨਾ ਮੁੰਨੀ ਬਦਨਾਮ ਹੋਏ, ਹੁਣ ਇਹਦੇ ਵਿੱਚ ਕੋਵਿਡ ਦਾ ਟੀਕਾ ਬਦਨਾਮ ਹੋ ਜਾਂਦਾ, ਐਕਚੁਅਲੀ ਹੁੰਦਾ ਨਹੀਂ ਆ, ਲੇਕਿਨ ਉਹਨਾਂ ਦਾ ਮਨ ਇਹ ਕਹਿੰਦਾ ਵੀ ਉਹ ਲਾਇਆ ਤਾਂ ਇਹ ਚੀਜ਼ਾਂ ਹੋਈਆਂ। ਅਗਰ ਸਮਝੋ ਉਹ ਨਾਲ ਹੁੰਦੇ, ਹੋ ਸਕਦਾ ਇਹ ਚੀਜ਼ਾਂ ਤਾਂ ਵੀ ਹੋਣੀਆਂ ਸੀ ਉਹਨਾਂ ਦੀ ਜ਼ਿੰਦਗੀ 'ਚ, ਕਿਉਂਕਿ ਏਜ ਰਿਲੇਟਡ ਹੈਗੀ ਆ, ਹੋਰ ਮਲਟੀਪਲ ਫੈਕਟਰਸ ਹੈਗੇ ਆ ਉਹਨਾਂ ਦੀ ਲਾਈਫ ਦੇ ਵਿੱਚ, ਲਾਈਫ ਸਟਾਈਲ ਇਸ਼ੂਜ਼ ਹੈਗੇ ਆ। ਸੋ ਇਸ ਲਈ ਇਹਦੇ ਉੱਤੇ ਰਿਸਰਚ ਦੀ ਜ਼ਰੂਰਤ ਹੈਗੀ ਆ, ਲੇਕਿਨ ਜਿਹੜੀ ਇਹਦੀ ਸੇਫਟੀ ਪ੍ਰੋਫਾਈਲ ਹੈ ਉਹ ਤਾਂ ਐਸਟੈਬਲਿਸ਼ ਹੋ ਚੁੱਕੀ ਹੈ ਪਿਛਲੇ 3-4 ਸਾਲ 'ਚ ਵੀ ਇਟਸ ਅ ਵੈਰੀ ਸੇਫ ਵੈਕਸੀਨ। ਲੰਗਸ ਦੇ ਵਿੱਚ ਕੈਲਸੀਫਿਕੇਸ਼ਨ ਕਿਉਂ ਹੁੰਦੀ ਹੈ? ਦੇਖੋ ਜਦੋਂ ਵੀ ਬੋਡੀ ਦੇ ਵਿੱਚ ਇਨਫਲੇਮੇਸ਼ਨ ਹੋਊਗਾ, ਅੰਦਰ ਨਿਮੋਨੀਆ ਹੋਇਆ, ਸੋਜਿਸ਼ ਹੋਈ,
ਉਹਦੀ ਰਿਪੇਅਰ ਵਾਸਤੇ ਪਹਿਲਾਂ ਸਕਾਰਿੰਗ ਹੋਊਗੀ, ਫਿਰ ਹੌਲੀ ਜਿਹੜਾ ਵਾਇਰਸ ਆ ਉਹਨੂੰ ਲੌਕ ਕਰਨ ਦੀ ਕੋਸ਼ਿਸ਼ ਕਰਦੇ, ਜਿੱਦਾਂ ਨਹੀਂ ਜੇਲ੍ਹ ਦੇ ਵਿੱਚ ਆਪਾਂ ਖੁੰਖਾਰ ਕੈਦੀ ਨੂੰ ਲੌਕ ਕਰਦੇ ਤਾਂ ਉਹਦੇ ਲਾਗੇ ਉਹਨੂੰ ਕੈਲਸੀਫਿਕੇਸ਼ਨ ਦੇ ਨਾਲ ਬੋਡੀ ਪ੍ਰੀਮਿਟਿਵ ਹੈ, ਬੋਡੀ ਨੂੰ ਇਹ ਨਹੀਂ ਪਤਾ, ਬੋਡੀ ਦਾ ਵਾਹ ਵੀ ਨਹੀਂ ਪਿਆ ਕੋਵਿਡ ਦੇ ਨਾਲ ਪਹਿਲਾਂ, ਹੈ ਨਾ 4 ਸਾਲ ਪਹਿਲਾਂ ਤਾਂ ਬੋਡੀ ਦਾ ਵਾਹ ਵੀ ਨਹੀਂ ਪਿਆ, ਤਾਂ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਇੱਕ ਹਾਈਪਰ ਮੋਡ 'ਤੇ ਜਲਦੀ ਜਾਂਦੀ ਹੈ। ਤੁਹਾਡਾ ਇਮਿਊਨ ਸਿਸਟਮ ਜਿਹੜਾ ਹੈਗਾ ਉਹਨੂੰ ਉੱਥੇ ਜਿੱਦਾਂ ਸਮਝੋ ਕੋਈ ਵਿਅਕਤੀ ਆ ਉਹਨੂੰ ਕੈਦ ਕਰਨਾ ਆਪਾਂ ਬਹੁਤ ਖੁੰਖਾਰ ਪ੍ਰਿਜ਼ਨ 'ਚ, ਅਤੇ ਉਸ ਲਈ ਇੱਕ ਪ੍ਰਿਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੀ ਆ, ਇਸ ਲਈ ਮਾਈਕਰੋ ਕੈਲਸੀਫਿਕੇਸ਼ਨ ਹੁੰਦੇ ਆ। ਇਹ TB 'ਚ ਵੀ ਬੋਡੀ ਕਰਦੀ ਸਾਡੀ, ਉਹਨੂੰ ਆਪਾਂ ਗੋਹਨਸ ਕੰਪਲੈਕਸ ਕਹਿੰਦੇ, ਡਾਕਟਰ ਗੋਹਨ GHON ਉਹਨਾਂ ਨੇ ਦੱਸਿਆ ਸੀ ਵੀ ਬੋਡੀ ਜਿਹੜੀ ਹੈਗੀ ਉਹਦਾ ਇਮਿਊਨ ਸਿਸਟਮ ਹਾਈਪਰ ਮੋਡ 'ਤੇ ਜਾ ਕੇ TB ਦਾ ਜਿਹੜਾ ਬੈਕਟੀਰੀਆ ਜਾਂ ਜਿੱਦਾਂ ਹੁਣ ਕੋਵਿਡ ਦੇ ਵਿੱਚ ਜਾਂ ਹੋਰ ਕੋਈ ਲੰਗਸ ਦੇ ਇਨਫੈਕਸ਼ਨ ਦੇ ਵਿੱਚ ਉਹਨੂੰ ਕੈਦੀ ਬਣਾਉਣਾ ਚਾਹੁੰਦੀ ਹੈ, ਇਸ ਲਈ ਕੈਲਸੀਫਿਕੇਸ਼ਨ ਦੇ ਡਾਟ ਹੁੰਦੇ। ਹੁਣ ਜਿੱਥੇ ਕੈਲਸੀਫਿਕੇਸ਼ਨ ਪੈ ਗਿਆ ਉਸ ਏਰੀਆ ਲੰਗਸ ਦਾ ਜਿਹੜਾ ਹੈਗਾ ਉਹ ਨਹੀਂ ਕੰਮ ਨਹੀਂ ਕਰਨਾ, ਉਹਦੇ ਵਿੱਚ ਹਵਾ ਦੀ ਸਰਕਤ ਘਟ ਜਾਣੀ ਆ, ਉਹਨੂੰ ਪੰਪ ਦੀ ਲੋੜ ਪੈ ਸਕਦੀ, ਉਹਨੂੰ ਸਾਹ ਦਮਾ ਦੀ ਰਿਸਕ ਵੱਧ ਗਿਆ, ਉਹਨੇ ਪੌੜੀਆਂ ਚੜ੍ਹਨਾ ਤਾਂ ਉਹਦੇ ਲਈ ਔਖਾ ਹੋ ਸਕਦਾ, ਉਹਨੂੰ ਫਿਰ ਪਫਰਸ ਦੀ ਲੋੜ ਪੈ ਸਕਦੀ। ਜਦੋਂ ਕੈਂਸਰ ਹੁੰਦਾ ਲੰਗ ਦੇ ਵਿੱਚ ਉਦੋਂ ਵੀ ਕੈਲਸੀਫਿਕੇਸ਼ਨ ਹੋ ਜਾਂਦੀ? ਦੇਖੋ ਕੈਂਸਰ ਲੰਗ ਦਾ ਜਿਹੜਾ ਹੈਗਾ 80% ਜਿਹੜਾ ਹੈਗਾ ਉਹਦੇ ਉੱਤੇ ਰਿਸਰਚ ਆਈ ਹੈ ਵੀ ਤੁਹਾਡੀ ਸਿਗਰਟ ਸਮੋਕਿੰਗ ਲਾਈਫ ਸਟਾਈਲ, ਅਤੇ 20% ਜਿਹੜੇ ਨਾਨ ਸਮੋਕਰ ਉਹਨਾਂ ਨੂੰ ਵੀ ਹੁੰਦਾ, ਉਹਦੇ ਵਿੱਚ ਜੈਨੇਟਿਕਸ ਹੈਗੀਆਂ। ਜਿਹੜਾ ਰੇਡੋਨ ਗੈਸ ਹੁੰਦਾ ਥੱਲਿਓਂ ਜ਼ਮੀਨ ਤੋਂ ਹੁੰਦਾ ਉਹ ਵੀ ਰਿਸਕ ਫੈਕਟਰ ਹੈਗਾ, ਅਤੇ ਲੰਗ ਇਨਫੈਕਸ਼ਨਸ ਵੀ ਹੈਗਾ, ਅਤੇ ਕੈਲਸੀਫਿਕੇਸ਼ਨ ਮੇ ਬੀ ਲੀਡਿੰਗ ਟੂ ਵਾਚ ਕੇਅਰਫੁਲੀ, ਉਹਨੂੰ ਮੋਨੀਟਰ ਕਰਨਾ ਪੈਂਦਾ ਗਾਂਹ ਚੱਲ ਕੇ। ਸੋ ਜੇ ਕੈਂਸਰ ਦਾ ਉੱਥੇ ਫਰਜ਼ ਕਰੋ ਸੈੱਲ ਹੈਗਾ ਜੀ, ਤਾਂ ਬੋਡੀ ਪ੍ਰੋਟੈਕਟ ਦ ਮੈਕਨਿਜ਼ਮ ਦੇ ਜਾਂ ਉਹੀ ਕਹਿੰਦਾ ਨਾ, ਭਾਵੇਂ TB ਹੋਵੇ, ਕੈਂਸਰ ਹੋਵੇ, ਕੋਵਿਡ ਹੋਵੇ, ਬੋਡੀ ਨੂੰ ਨਹੀਂ ਪਤਾ, ਬੋਡੀ ਕਹਿੰਦੀ ਮੈਂ ਇਹਦੇ ਲਾਗੇ ਮੈਨੂੰ ਇਹਦੀ ਲੱਤਾਂ ਬਾਹਾਂ ਜਿਹੜੀਆਂ ਹੈਗੀਆਂ ਮੈਂ ਇਹਨੂੰ ਬੰਨ੍ਹ ਕੇ ਰੱਖਾਂ, ਅਤੇ ਉਹ ਕੈਲਸ਼ੀਅਮ ਦਾ ਛੱਟਾ ਮਾਰਦੀ। ਜਿੱਦਾਂ ਨਹੀਂ ਹੁਣ ਮੈਂ ਕੰਸਟਰਕਸ਼ਨ ਫੈਮਿਲੀ ਤੋਂ ਹੁੰਦਾ, ਇੱਟਾਂ ਦੀ ਦੁਬਾਰਾ ਕਰਦੇ ਸੀ ਬਿਲਡਿੰਗ, ਜੇ ਸਾਡੇ ਪਿਤਾ ਜੀ ਕੰਸਟਰਕਸ਼ਨ ਤੋਂ ਜਿਹੜਾ ਮਿਸਤਰੀ ਆ ਕੇ ਪਹਿਲਾਂ ਨਾ ਉਹ ਲੇਪ ਮਾਰਦਾ ਹੁੰਦਾ ਸੀ ਸੀਮੈਂਟ ਦਾ, ਫਿਰ ਉਹਨੂੰ ਦੂਜਾ ਉਹਨੂੰ ਸਾਫ਼ ਕਰਕੇ ਉਹਨੂੰ, ਹਾਂ। ਸੋ ਇਸ ਲਈ ਬੋਡੀ ਜਿਹੜੀ ਹੈਗੀ ਆ ਬੜੀ ਪ੍ਰੀਮੇਟਿਵ ਆ, ਉਹ ਤੁਹਾਨੂੰ ਫਿਰ ਵੀ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਡਾਕਟਰ ਸਾਹਿਬ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਸ਼ੁਕਰੀਆ ਜੀ। ਬਹੁਤ ਬਹੁਤ ਧੰਨਵਾਦ। ਦੇਖੋ ਹੈਂਡ ਵਾਸ਼ਿੰਗ ਬਹੁਤ ਜ਼ਰੂਰੀ ਹੈਗੀ ਆ, ਅਗਰ ਫਲੂ ਹੈਗਾ ਤਾਂ 2-4 ਦਿਨ ਕੰਮ 'ਤੇ ਨਾ ਜਾਓ, ਔਰ ਅਗਰ ਕਿਸੇ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਹੈਗਾ ਤਾਂ ਉਹਨੂੰ ਘਰ ਨਾ ਵਾੜੋ, ਬਚੇ ਰਹੋਗੇ, ਅਤੇ ਟੀਕਾਕਰਨ ਜ਼ਰੂਰ ਕਰੋ। ਥੈਂਕ ਯੂ।